ਉਸ ਤੋਂ ਆਪ ਸਭ ਨੂੰ ਪਤਾ ਆ ਕਿ ਕਰੋਨਾ ਮਹਾਂਮਾਰੀ ਨੂੰ ਚੱਲਦਿਆਂ 13-14 ਮਹੀਨੇ ਹੋ ਗਏ ਨੇ, ਇਹ ਰੁਕਣ ਦਾ ਨਾਂ ਨਹੀਂ ਲੈ ਰਹੀ। ਬਹੁਤ ਸਾਰੀਆਂ ਜਿਹੜੀਆਂ ਅਣਆਈਆਂ ਮੌਤਾਂ ਜਿਹਨੂੰ ਕਹਿ ਲਓ, ਜਾਨਾਂ, ਕੀਮਤੀ ਜਾਨਾਂ ਜਿਹੜੀਆਂ ਸਾਡੀਆਂ ਕਰੋਨਾ ਮਹਾਂਮਾਰੀ ਜਿਹੜੀ ਆ ਉਹ ਲੈ ਰਹੀ ਆ। ਅਤੇ ਜੇਕਰ ਅਸੀਂ ਆਪਣੇ ਕਿਚਨ ਵਿੱਚੋਂ ਹੀ ਥੋੜ੍ਹਾ ਜਿਹਾ ਸਮਾਨ ਲੈ ਕੇ ਅਤੇ ਆਪਾਂ ਇੱਕ ਕਾੜ੍ਹਾ ਤਿਆਰ ਕਰੀਏ ਘਰ ਵਿੱਚ ਹੀ, ਅਤੇ ਉਹ ਅਸੀਂ ਆਪਣੇ ਪੂਰਾ ਪਰਿਵਾਰ ਵੀ ਉਹਦੇ ਨਾਲ ਸੇਫ ਰੱਖ ਸਕਦੇ ਹਾਂ ਅਤੇ ਖੁਦ ਵੀ ਆਪਾਂ ਸੇਫ ਰਹਿ ਸਕਦੇ ਹਾਂ ਉਹ ਕਾੜ੍ਹਾ ਪੀ ਕੇ। ਕਿਉਂਕਿ ਇਹ ਅਸੀਂ ਜਦੋਂ ਕਰੋਨਾ ਸਾਨੂੰ ਹੋ ਜਾਂਦਾ ਆ, ਮੰਨ ਲਓ ਕਿਤੇ ਸਾਨੂੰ ਕਰੋਨਾ ਹੋ ਗਿਆ ਅਤੇ ਫਿਰ ਉਹ ਸਾਡੀ ਜਿਹੜੀ ਕੀਮਤੀ ਜਾਨ ਜਿਹੜੀ ਚਲੀ ਜਾਊਗੀ। ਪਰਿਵਾਰ ਵੀ ਹੋਰ ਵੀ ਪਰਿਵਾਰ ਦੇ ਜਿਹੜੇ ਮੈਂਬਰ ਆ ਉਹ ਵੀ ਕਰੋਨਾ ਦੀ ਲਪੇਟ 'ਚ ਆਉਣਗੇ। ਅਤੇ ਜੇਕਰ ਅਸੀਂ ਥੋੜ੍ਹਾ ਜਿਹਾ ਕਿਚਨ ਵੱਲ ਧਿਆਨ ਮਾਰੀਏ, ਇੱਥੇ ਸਾਡੇ ਕੋਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਪਈਆਂ ਹੁੰਦੀਆਂ ਕਿਚਨ 'ਚ, ਉਹਦੇ ਨਾਲ ਅਸੀਂ ਇੱਕ ਕਾੜ੍ਹਾ ਤਿਆਰ ਕਰਾਂਗੇ ਜਿਹੜਾ ਕਿ ਸਾਨੂੰ ਕਾਫੀ ਹੱਦ ਤੱਕ ਸੇਫ ਰੱਖੂਗਾ। ਕਿਉਂਕਿ ਅਸੀਂ ਅੱਜ ਕੱਲ੍ਹ ਸਾਰੇ ਹੀ ਕੋਸ਼ਿਸ਼ ਕਰਦੇ ਹਾਂ ਕਿ ਬਾਹਰ ਨਾ ਜਾਈਏ, ਬਟ ਅਸੀਂ ਭਾਵੇਂ ਘਰ 'ਚ ਵੀ ਰਹਿੰਦੇ ਹਾਂ, ਸਾਨੂੰ ਇਹ ਥੋੜ੍ਹੀ ਜਿਹੀ ਪ੍ਰੀਕਾਸ਼ਨ ਜਿਹੜੀ ਰੱਖਣੀ ਚਾਹੀਦੀ ਆ, ਸਾਵਧਾਨੀ ਨਾਲ ਰਹਿਣਾ ਚਾਹੀਦਾ। ਅਤੇ ਤੁਸੀਂ ਇਹ ਕਾੜ੍ਹਾ ਆਪਣੇ ਬੱਚਿਆਂ ਨੂੰ ਵੀ ਪਿਆਓ, ਪੂਰੇ ਪਰਿਵਾਰ ਨੂੰ, ਬਜ਼ੁਰਗਾਂ ਨੂੰ ਪਿਆਓ, ਖੁਦ ਪੀਓ। ਅਤੇ ਇਹ ਜਿਹੜੀ ਵੀਡੀਓ ਸਾਡੀ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਜੋ ਹੋਰ ਵੀ ਲੋਕਾਂ ਨੂੰ ਫਾਇਦਾ ਹੋਵੇ। ਇਹ ਕਾੜ੍ਹਾ ਬਿਲਕੁਲ ਵੀ ਕੜਵਾ ਨਹੀਂ ਆ, ਬਹੁਤ ਜ਼ਿਆਦਾ ਟੇਸਟੀ ਲੱਗਦਾ ਜਦੋਂ ਤੁਸੀਂ ਪੀਓਗੇ। ਕਿਉਂਕਿ ਤੁਸੀਂ ਸੋਚੋ, ਇਹ ਦਵਾਈਆਂ ਨਾਲੋਂ ਕੌੜਾ ਤਾਂ ਨਹੀਂ ਹੋ ਸਕਦਾ ਨਾ। ਜਦੋਂ ਅਸੀਂ ਇੰਨੀਆਂ ਮਹਿੰਗੀਆਂ ਦਵਾਈਆਂ ਖਾਂਦੇ, ਸਾਡੀ ਜਾਨ 'ਤੇ ਬਣ ਜਾਂਦੀ ਕਿ ਸਾਨੂੰ ਹੁਣ ਰੱਬਾ ਬਚਾ ਲਾ, ਅਸੀਂ ਮਰਨਾ ਨਹੀਂ ਚਾਹੁੰਦੇ। ਇਸ ਕਰਕੇ ਤੁਸੀਂ ਇਹਨੂੰ ਪੀਣਾ ਸਟਾਰਟ ਕਰੋ। ਹਫਤੇ ਵਿੱਚ ਇਹਨੂੰ 4 ਵਾਰ ਪੀਓ ਅਤੇ ਤੁਸੀਂ ਦੇਖੋਗੇ ਕਿ ਬਹੁਤ ਹੱਦ ਤੱਕ ਤੁਹਾਨੂੰ ਜਿਹੜਾ ਆ ਇਹ ਜਿਹੜੀ ਬਿਮਾਰੀ ਆ ਉਹ ਤੋਂ ਛੁਟਕਾਰਾ ਮਿਲੂਗਾ ਅਤੇ ਇਹ ਤੁਹਾਡੀ ਇਮਿਊਨਿਟੀ ਸਟਰੋਂਗ ਕਰੂਗਾ। ਅਤੇ ਇਹਨੂੰ ਤੁਸੀਂ ਕੋਸਾ ਕੋਸਾ ਵੀ ਪੀ ਸਕਦੇ ਹੋ ਅਤੇ ਬੱਚਿਆਂ ਨੂੰ ਥੋੜ੍ਹਾ ਜਿਹਾ ਤੁਸੀਂ ਠੰਡਾ ਕਰਕੇ ਦੇ ਦਿਓ, ਕਿਉਂਕਿ ਬੱਚੇ ਇਹ ਗਰਮ ਚੀਜ਼ਾਂ ਖਾਣਾ ਜਿਹੜੇ ਪਸੰਦ ਨਹੀਂ ਕਰਦੇ। ਅਤੇ ਤੁਸੀਂ ਕਿਚਨ 'ਚੋਂ ਆਮ ਜਿਹੀਆਂ ਚੀਜ਼ਾਂ ਨੇ, ਅਤੇ ਆਓ ਦੇਖੀਏ ਕਿ ਇਹਨੂੰ ਕਿਵੇਂ ਬਣਾਉਣਾ। ਮੇਰੀ ਰਿਕੁਐਸਟ ਆ ਕਿ ਪਲੀਜ਼ ਸਾਰੀਆਂ ਲੇਡੀਜ਼ ਬਣਾਉਣ ਇਹਨੂੰ ਅਤੇ ਆਪਣੇ ਪਰਿਵਾਰ ਨੂੰ ਪਿਆਉਣ ਤਾਂ ਜੋ ਤੁਹਾਡਾ ਪਰਿਵਾਰ ਜਿਹੜਾ ਆ ਕਰੋਨਾ ਮਹਾਂਮਾਰੀ ਤੋਂ ਸੇਫ ਰਹਿ ਸਕੇ। ਇਹਦੇ ਵਿੱਚ ਪਾਉਣੇ ਜੀ ਅਸੀਂ 5 ਲੌਂਗ ਲਏ ਆ, 5 ਤੋਂ 6 ਲੌਂਗ ਲੈਣੇ ਤੁਸੀਂ। ਅਤੇ ਇਹ ਜਿਹੜਾ ਫਰਾਈ ਪੈਨ ਆ ਇਹਨੂੰ ਅਸੀਂ ਗਰਮ ਕੀਤਾ ਆ। ਅਸੀਂ ਜਿਹੜਾ ਸਮਾਨ ਇਹਨੂੰ ਥੋੜ੍ਹਾ ਜਿਹਾ ਰੋਸਟ ਕਰਨਾ ਆ। 2 ਅਸੀਂ ਪਾਉਣੀ ਆ ਗਰੀਨ ਇਲਾਚੀ, 2 ਅਸੀਂ ਪਾਉਣੀ ਆ ਕਾਲੀ ਇਲਾਚੀ, ਅਤੇ 7-8 ਅਸੀਂ ਲੈਣੀਆਂ ਕਾਲੀਆਂ ਮਿਰਚਾਂ, 3 ਅਸੀਂ ਲਏ ਤੇਜ਼ ਪੱਤੇ, 2 ਚਮਚ ਅਸੀਂ ਲਵਾਂਗੇ ਸੌਂਫ ਦੇ। ਇਹ ਮਿੱਠੀ ਸੌਂਫ ਆ, ਇਹਦੀ ਤਸੀਰ ਠੰਡੀ ਹੁੰਦੀ ਆ ਕਿਉਂਕਿ ਬਾਕੀ ਸਾਰਾ ਸਮਾਨ ਗਰਮ ਆ, ਸਭ ਦੀ ਤਸੀਰ ਗਰਮ ਆ। ਸੋ ਇਹਦੀ ਜਿਹੜੀ ਸੌਂਫ ਦੀ ਤਸੀਰ ਆ ਉਹ ਠੰਡੀ ਆ, ਅਤੇ ਇਸ ਕਰਕੇ ਕਾੜ੍ਹਾ ਜਿਹੜਾ ਸਾਡਾ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਬਣੂਗਾ ਜਦੋਂ ਅਸੀਂ ਪੀਵਾਂਗੇ। ਇਹਨੂੰ ਅਸੀਂ ਨਾ 1-2 ਮਿੰਟ ਰੋਸਟ ਕਰਨਾ ਆ। ਹੁਣ ਅਸੀਂ ਇਹਦੇ ਵਿੱਚ ਇੱਕ ਦਾਲਚੀਨੀ ਦਾ 2 ਇੰਚ ਦਾ ਟੁਕੜਾ ਪਾ ਦੇਣਾ, ਅਤੇ 2 ਅਸੀਂ ਇਹਦੇ ਵਿੱਚ ਪਾ ਦੇਣੀ ਆ ਮਲੱਠੀ ਦੇ ਟੁਕੜੇ। ਮਲੱਠੀ ਵੀ ਜਿਹੜੀ ਉਹ ਗਲੇ ਵਾਸਤੇ ਬਹੁਤ ਜ਼ਿਆਦਾ ਵਧੀਆ ਆ। ਅਤੇ ਅਸੀਂ ਇਹਦੇ ਵਿੱਚ 4 ਗਲਾਸ ਦੇ ਕਰੀਬ ਪਾਣੀ ਪਾਉਣਾ ਹੈ। ਚਾਰ ਗਲਾਸ ਅਸੀਂ ਪਾਣੀ ਪਾਤਾ ਅਤੇ ਅਸੀਂ ਹੁਣ ਇਹਨੂੰ 15 ਮਿੰਟ ਉਬਾਲਾਂਗੇ ਅਤੇ ਉੱਪਰੋਂ ਅਸੀਂ ਇਹਨੂੰ ਕਵਰ ਕਰ ਦੇਣਾ ਆ। 15 ਤੋਂ 20 ਮਿੰਟ ਹੋ ਗਏ ਆ ਜੀ ਸਾਡਾ ਜਿਹੜਾ ਕਾੜ੍ਹਾ ਉਹ ਬੋਇਲ ਹੁੰਦਿਆਂ ਨੂੰ। ਅਤੇ ਹੁਣ ਅਸੀਂ ਐਂਡ ਵਿੱਚ ਇਹਦੇ ਵਿੱਚ ਪਾਉਣੀ ਟਰਮਰਿਕ, ਅੱਧਾ ਚਮਚਾ ਹਲਦੀ ਦਾ ਪਾਉਣਾ ਇਹਦੇ ਵਿੱਚ। ਇਹਨੂੰ ਜਰਾ ਹਿਲਾ ਲੈਂਦੇ ਅਸੀਂ। ਇੱਕ ਬੋਇਲ ਆਉਣ 'ਤੇ ਅਸੀਂ ਇਹਨੂੰ ਬੰਦ ਕਰਕੇ ਅਤੇ ਇਹਨੂੰ ਅਸੀਂ ਛਾਣ ਲੈਣਾ ਆਪਣੇ ਕਾੜ੍ਹੇ ਨੂੰ। ਇੱਕ ਬੋਇਲ ਅਸੀਂ ਇਹਨੂੰ ਹੋਰ ਆਉਣ ਦੇਣਾ। ਇੱਕ ਬੋਇਲ ਆ ਗਿਆ ਇਹਦਾ, ਅਤੇ ਹੁਣ ਅਸੀਂ ਇਹਨੂੰ ਗੈਸ ਨੂੰ ਆਫ ਕਰ ਦਿੰਦੇ ਹਾਂ ਅਤੇ ਇਹਨੂੰ ਠੰਡਾ ਹੋਣ ਦਿੰਦੇ ਹਾਂ। ਉਹਦੇ ਬਾਅਦ ਇਹਨੂੰ ਅਸੀਂ ਛਾਣ ਲੈਣਾ ਆ। ਕਾੜ੍ਹੇ ਨੂੰ ਅਸੀਂ ਛਣਨੀ ਦੇ ਨਾਲ ਛਾਣ ਕੇ ਅਤੇ ਅਸੀਂ ਕੱਪ 'ਚ ਪਾ ਲਿਆ ਆ। ਅਤੇ ਤੁਸੀਂ ਹੁਣ ਇਹਨੂੰ ਕੋਸਾ ਕੋਸਾ ਹੀ ਪੀਣਾ ਆ। ਅਤੇ ਇਹਦੇ ਵਿੱਚ ਅਸੀਂ ਪਾਉਣਾ ਜੀ 1 ਚਮਚ ਸ਼ਹਿਦ ਦਾ। ਉਹਦੇ ਨਾਲ ਇਹਦਾ ਜਿਹੜਾ ਟੇਸਟ ਆ ਉਹ ਥੋੜ੍ਹਾ ਵਧੀਆ ਲੱਗੂਗਾ।
ਇਹਨੂੰ ਅਸੀਂ ਚੰਗੀ ਤਰ੍ਹਾਂ ਘੋਲ ਕੇ ਤੇ ਤੁਸੀਂ ਇਹਨੂੰ ਥੋੜਾ ਜਿਹਾ ਜਿੱਦਾਂ ਕੋਸਾ ਗੁਨਗੁਨਾ ਜਿਹਾ ਹੀ ਇਹਨੂੰ ਤੁਸੀਂ ਪੀਓ। ਤੇ ਜੇਕਰ ਤੁਹਾਡੇ ਬੱਚੇ ਜਿਹੜਾ ਬੱਚੇ ਗੁਨਗੁਣਾ ਨਹੀਂ ਪੀਣਾ ਚਾਹੁੰਦੇ ਤੇ ਤੁਸੀਂ ਉਹਨਾਂ ਨੂੰ ਠੰਡਾ ਕਰਕੇ ਵੀ ਦੇ ਸਕਦੇ ਹੋ। ਬਟ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਇਹ ਜਿਹੜਾ ਕਾੜਾ ਉਹ ਪਿਆਓ, ਕਿਉਂਕਿ ਜਿੱਦਾਂ ਇਹ ਕਰੋਨਾ ਦਾ ਕਾਲ ਚੱਲ ਰਿਹਾ ਆ, ਕੋਵਿਡ-19 ਦਾ, ਤੇ ਉਹਦੇ ਕਰਕੇ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮ ਆ ਰਹੀਆਂ। ਜਿਹੜਾ ਕਾੜਾ ਆ ਇਹ ਬਹੁਤ ਜ਼ਿਆਦਾ ਜਿਹੜਾ ਆ ਇਹ ਸਾਡੀ ਇਮਿਊਨਿਟੀ ਨੂੰ ਸਟਰੋਂਗ ਕਰਦਾ ਆ, ਇਮਿਊਨਿਟੀ ਨੂੰ ਵਧੀਆ ਬਣਾਉਂਦਾ। ਤੇ ਤੁਸੀਂ ਵੀਕ 'ਚ ਇਹ ਕਾੜਾ ਜਿਹੜਾ 4 ਵਾਰ ਪੀਓ ਤੇ ਬੱਚਿਆਂ ਨੂੰ ਚਾਹੇ ਤੁਸੀਂ ਥੋੜ੍ਹਾ ਠੰਡਾ ਕਰਕੇ ਪਿਲਾ ਦਿਓ। ਜੇ ਬੱਚੇ ਗਰਮ ਨਹੀਂ ਪੀਣਾ ਚਾਹੁੰਦੇ ਤੁਸੀਂ ਉਹਨਾਂ ਨੂੰ ਠੰਡਾ ਕਰਕੇ ਹੀ ਪਿਲਾ ਦਿਓ। ਬਹੁਤ ਜ਼ਿਆਦਾ ਤੁਹਾਡੀ ਜਿਹੜੀ ਇਮਿਊਨਿਟੀ ਉਹਨੂੰ ਸਟਰੋਂਗ ਕਰੂਗਾ। ਸੋ ਮੇਰੀ ਰਿਕੁਐਸਟ ਆ ਸਾਰਿਆਂ ਨੂੰ ਕਿ ਪਲੀਜ਼ ਇਹਨੂੰ ਤੁਸੀਂ ਕਾੜੇ ਨੂੰ ਬਣਾਓ ਤੇ ਆਪਣੇ ਪਰਿਵਾਰ ਨੂੰ ਸੇਫ ਰੱਖੋ, ਕਿਉਂਕਿ ਸਾਡੇ ਲੇਡੀਜ਼ ਦੇ ਹੱਥ ਵਿੱਚ ਆ ਆਪਣੇ ਬੱਚਿਆਂ ਨੂੰ, ਆਪਣੇ ਪੂਰੇ ਪਰਿਵਾਰ ਨੂੰ ਸੇਫ ਰੱਖਣਾ। ਸੋ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਆ। ਥੈਂਕ ਯੂ ਜੀ।